नहीं बेल्ट मुर्गी का अंडा जो है वो बेल्ट से आ जाए। बेल्ट से आ वो बेल्ट चलती है उस बेल्ट को सबसे मेन बेल्ट के लिए क्या काम करती है। बड़ा हो गया इसमें ये जा रहे भाई तो बस इनका भी एंड हो गया मेरा। हाँ अंडे खत्म हो गए। फिर बारी बारी चलती है और आखिरी चलेगी थले चलेगी खत्म हो गया बेल्ट डालने के इस पर चलती फिर ऐसे सामने तो बेल्ट है तो चलती है सारी बेल्ट ਇਹ ਫੀਡ ਕਰ ਰਹੀ ਮਾਸ਼ਾਅੱਲਾ। ਸਿਸਟਮ ਹੈ ਜੀ ਇਹਦਾ ਇਹ ਕੇਜ ਹੈ ਇਹਦਾ ਜ਼ਿਆਦਾ ਨਹੀਂ ਇਹ ਕੇਜ ਹੈ ਇਹਦਾ ਜੀ ਇੱਥੋਂ ਇਹਨੇ ਅੰਡਾ ਦੇਣਾ ਅੰਡਾ ਰੇੜ ਕੇ ਇੱਥੇ ਆ ਜਾਣਾ ਉੱਥੋਂ ਇਹਨੇ ਜਿਹੜੀ ਵਿਟ ਕਰਨੀ ਹੈ ਉਹ ਥੱਲੇ ਉਹ ਵਾਲੀ ਬੈਲਟ ਸਹੀ ਇਹ ਕੇਜ ਦਾ ਸਿਸਟਮ ਹੈ ਜੀ ਉਹ ਨਿਪਲ ਲੱਗੇ ਨੇ ਪਾਣੀ ਵਾਲੇ ਜੀ ਇਹ ਲਾਲ ਜਿਹੇ ਜਿਹੜੇ ਰੈਡ ਉਹਦੇ ਵਿੱਚ ਤੋਂ ਮੁਰਗੀ ਪੀ ਰਹੀ ਹੈ ਇਹਨੂੰ ਚੋਸ਼ ਮਾਰੇਗੀ ਤੇ ਇਹਦੇ ਵਿੱਚ ਪਾਣੀ ਆਟੋਮੈਟਿਕਲੀ ਇਹਦੇ ਵਿੱਚ ਆ ਜਾਏਗਾ। ਉਹਨੂੰ ਇਹ ਪਤਾ ਹੈ ਕਿ ਸੋਚ ਮਾਰਨੀ ਹੈ ਤੇ ਉਹਨੇ ਲੈ ਲੈ ਦੀਆਂ ਪਾਲੀਆਂ ਨੇ ਇੱਕ ਚਲੀ ਹੈ ਤੇ ਦੇ ਦਿੱਤਾ माशाल्लाह मुर्गी तो हेल्दी है। ਜਿਹੜੇ ਉਹ ਲੱਗੇ ਉਹਨਾਂ ਦਾ ਵੀ ਸਾਰਾ